ਕਾਜਲ ਕਾਜਲ ਮੇਰੇ ਕਿਉਂ ਤੰਗ ਕੀਤੀ ਉਹਦੀ ਕਾਜਲ ਕਾਜਲ ਮੇਰੇ ਕਿਉਂ ਤੰਗ ਕੀਤੀ ਉਹਦੀ ਮੈਂ ਤੇਰੇ ਪਿੱਛੋਂ ਦੀਵਾਨਾ ਮੈਂ ਤੇਰਾ ਆਸ਼ਿਕ ਹਾਂ ਮੈਂ ਸੁੱਕਾ ਟੁੱਕੜ ਵੇਚਤੇ ਮੈਂ ਪੂਰਾ ਹੀ ਤੇਰੀ ਕੀਤੇ ਮੇਰਾ ਕਿਆ ਕਸੂਰ ਹੈ ਕਿਉਂ ਤੰਗ ਕੀਤੀ ਵਧੀ ਮੇਰੇ ਕੋਲ ਜਾਨੂ ਮੈਂ ਤੇ ਕਿੱਦਾਂ ਤੰਗ ਕੀਤੀ ਵਧੀ ਹਾਂ ਮੈਂ ਤੇ ਤੇਰੇ ਨਾਲ ਸੱਚੀ ਮੁਹੱਬਤ ਕਰੇਂਗੀ ਹਾਂ ਮੇਰੇ ਘਰ ਮੇਰੀ ਅੰਮੀ ਹੋਣੀ ਕੋ ਪਤਾ ਕਹਿ ਨਹੀਂ ਅਗਰ ਹੁਣ ਇੱਕ ਪਤਾ ਚੱਲ ਗਿਆ ਨਾ ਉਹ ਤੇ ਮੇਰੇ ਕੋ ਮਾਰਗ ਦੇ ਸਨ ਮੈਂ ਤੇ ਤੇਰੇ ਨਾਲ ਸੱਚਾ ਪਿਆਰ ਕਰੇਂਗੀ ਹਾਂ ਕਾਜਲ ਮੇਰੀ ਸੱਚੀ ਮੁਹੱਬਤ ਹੈ ਮੈਂ ਕੱਲਣ ਨਹੀਂ ਤੇਰੇ ਨਾਲ ਪਿਆਰ ਕੀਤਾ ਮੈਂ ਮਜਬੂਰ ਹਾਂ ਤੇਰੇ ਪਿੱਛੋਂ ਤੇਰਾ ਮਾਂ ਪਿਓ ਕਸ਼ਾ ਨਹੀਂ ਕਰ ਸਕਦਾ ਮੈਂ ਆਸ਼ਿਕਾ ਕਾਜਲ ਤੇਰਾ ਤੂੰ ਸ਼ਾਦੀ ਕਰ ਮੇਰੇ ਨਾਲ ਸ਼ਾਦੀ ਕਿਉਂ ਨਹੀਂ ਵੀ ਕਰੇਂਦੀ ਮੇਰੇ ਨਾਲ ਕਾਜਲ ਮੇਰਾ ਕਿਆ ਕਸੂਰ ਹੈ ਕਿਉਂ ਨਹੀਂ ਵੀ ਸ਼ਾਦੀ ਕਰੇਂਦੀ ਮੇਰੇ ਨਾਲ ਮੇਰੇ ਕੋ ਦੱਸ ਤੇਰਾ ਤੇ ਕੋਈ ਕਸੂਰ ਕਹਿ ਨਹੀਂ ਮੇਰੇ ਅੰਮੀ ਹੋਣੀ ਦੇ ਗਿਣਸਨ ਤੇ ਮੇਰੇ ਕੋ ਕੁੱਟੇ ਸਨ ਤੇ ਹੀਕ ਨੂੰ ਬਿਹਤਰ ਹੈ ਕਿ ਤੂੰ ਆਪਣੇ ਮਾਂ ਪਿਓ ਕੋ ਭੇਜ ਆਵਣ ਰਿਸ਼ਤੇ ਦਾ ਆਖ ਮੰਨਣ ਜਦ ਮੈਂ ਕਿ ਬੇਪਾਸੇ ਦੇ ਸਾ ਪਈ ਕਾਜਲ ਤੂੰ ਬੇਪਾਸੇ ਵੇ ਤਾਂ ਮੈਂ ਇਹਨੂੰ ਵੀ ਬਚਦਾ ਹਾਂ ਮੈਂ ਕਿਆ ਬਚਾਂ ਮੇਰਾ ਕਸ਼ਾ ਨਹੀਂ ਬਚ ਗਿਆ ਮੈਂ ਘਰ ਬਾਹਰ ਲੁਟਾ ਦਮ ਤੇਰੇ ਉਤੇ ਅਜੇ ਤੂੰ ਬੇਪਾਸੇ ਵੇ ਸੈਂ ਪਿੱਛੇ ਮੈਂ ਇਹਨੂੰ ਵੀ ਬਚਦਾ ਹਾਂ ਮੈਂ ਤੇ ਕੋ ਬੇਪਾਸੇ ਕਹਿੰਦਾ ਮੈਂ ਕਾਜਲ ਸਿਰ ਤੂੰ ਮੇਰੀ ਹੈ ਹੋਰ ਕਿਸੇ ਦੀ ਕਹੀਂ ਕਾਜਲ ਹਾਂ ਮੈਂ ਮਾਂ ਪਿਓ ਦਾ ਵੇਂਦਾ ਪਿਆ ਮਾਂ ਪਿਓ ਮਨਵਾ ਦੇ ਤੇਰੇ ਘਰ ਆਵੇ ਜੀ ਠੀਕ ਹੈ ਅੱਛਾ ਜਾਨੂ ਮੈਂ ਵੇਂਦੀ ਪਈ ਆ ਮਤਾਂ ਕੋਈ ਆ ਵਣੇ ਤੂੰ ਮਾਂ ਪਿਓ ਕੋ ਆਖੀ ਜਾ ਠੀਕ ਹੈ ਮੇਰਾ ਮਾਂ ਪਿਓ ਆਵੇ ਸੀ ਤੇਰੇ ਘਰ ਠੀਕ ਹੈ ਕਾਜਲ ਤੂੰ ਮੇਰੀ ਹੈ ਕਾਜਲ ਅੱਲਾ ਪਾਕ ਦਾ ਲੱਖ ਸ਼ੁਕਰ ਹੈ ਤੇਰੀ ਜ਼ਾਤ ਦਾ ਹੈ ਕਿ ਉਹ ਮੇਰਾ ਜਿਹੜਾ ਬਿਗੜਾ ਵਦੇ ਪੁੱਤਰ ਹੀ ਕੋ ਸਿੱਧਾ ਕਰ ਲੈ ਬਸ ਬਸ ਹੀ ਅੰਬੇ ਕੋ ਪਾਣੀ ਦੇ ਆਇਆ ਸੀ ਸ਼ਾਬਾਸ਼ ਮੇਰਾ ਪੁੱਤਰ ਸ਼ਾਬਾਸ਼ ਮੈਂ ਵੀ ਤੁਹਾਡੇ ਵਾਸਤੇ ਇਕੱਠੀ ਕਰੇਨਾ ਵਦਾ ਮੇਰਾ ਬਖਤ ਉਹ ਮੇ ਕੱਜਰ ਕੁੜੇ ਇੱਕ ਆਖਿਆ ਵਨਾ ਮੁਰਾਦਾ ਵਕਤੀਆਂ ਵੀ ਖੁਦ ਨਹੀਂ ਅੰਦਾ ਸਾਰੀ ਦੀਵਾਰ ਘਰ ਪੇ ਚਾ ਅੱਲਾ ਪਾਕ ਆ ਤੂੰ ਕੋਈ ਦਇਆ ਤੇ ਮੈਂ ਤੇ ਆਖ ਆਖ ਤੇ ਚਿੱਟੀ ਡਾੜੀ ਮੇਰੀ ਥੀ ਗਏ ਮੇ ਕੋ ਨੱਕ ਤੇ ਲੜ ਗਏ ਪਤਾ ਨਹੀਂ ਕਿਆ ਚਾਹੁੰਦੇ ਮੇ ਕੋ ਮਾਰਨਾ ਚਾਹੁੰਦੇ ਕਿਉਂ ਮੇਰਾ ਹਾਂ ਸਾੜੀ ਵਦੇ ਨਾ ਮੁਰਾਦ ਹੁਣ ਦੇਖੀ ਜੋਟੇ ਤੇ ਤਰੁੱਟਾ ਪਿਆ ਸੀ ਜਾਂ ਫੂਕੇ ਹੋ ਸਨ ਮੇ ਆਲੀ ਕਰ ਛੋਂ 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 ਕਰਨਾ ਪਿਆ ਸੀ ਉਹ ਕੋ ਤਾਂ ਖਟੜਾ ਹੀ ਬੁੱਝੇ ਰਹਿੰਦਾ ਸਾਫ ਜ਼ਹਿਰ ਹੈ ਮੇਰਾ ਪੁੱਤਰ ਸ਼ਾਬਾਸ਼ ਮੇਰਾ ਪੁੱਤਰ ਜਿਲੋ ਬਾ ਹਾਂ ਅੱਲਾ ਸੀ ਤੁਹਾਡੀ ਵੱਡੀ ਹਯਾਤੀ ਰੱਖੇ ਮੇਰਾ ਪੁੱਤਰ ਮੇਰਾ ਪੁੱਤਰ ਹਿਲਾਲੀ ਪੁੱਤਰੀ ਵੇ ਮੇਰੇ ਤੁਸਾਂ ਹਿਲਾਲੀ ਪੁੱਤਰੀ ਵੇ ਅੱਲਾ ਸੀ ਤੁਹਾ ਕੋ ਵੀ ਕਾਮਯਾਬ ਕਰੇ ਸੀ ਤੁਹਾਡੀ ਔਲਾਦ ਵੀ ਇਵੇਂ ਤੁਹਾਡੀ ਕਦਰ ਕਰੇ ਸੀ ਜਿਵੇਂ ਤੁਸਾਂ ਮੇਰੀ ਖਿਦਮਤ ਕਰੇ ਨੇ ਪੀਵੇ ਬਿਲਕੁਲ ਸਹੀ ਆ ਰਹੇ ਓ ਨੋ ਕਾਜਲ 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 ਬਏ ਓਏ ਤੁਮਾਰਾ ਕਿਆ ਹੈ ਬਾਬਾ ਜੀ ਤਾਂ ਵੀ ਯਾਦ ਖਰਾਬ ਹੈ ਰੱਖ ਬਾ ਬਾਲਕੀ ਦੇਖ ਜੋ ਮੈਂ ਆਖਿਆ ਅੰਬੇ ਕੋ ਪਾਣੀ ਦੇ ਮਣੇ ਆਵਾਂ ਜਲਦੀ ਸਾ ਕੋ ਪਤਾ ਕਿ ਤਾਂ ਵੀ ਯਾਦ ਖਰਾਬ ਹੈ ਮੇਰੀ ਬੁਖਾਰ ਹੈ ਮੇਰੇ ਕੋ ਅੱਬਾ ਸਹੀ ਓਏ ਜੰਗੀ ਜਹਾਜ਼ ਆ ਜੰਗੀ ਜਹਾਜ਼ ਆ ਖਾਣ ਵਾਸਤੇ ਬੁਖਾਰ ਆਉਂਦੇ ਤੇ ਕੋ ਮੈਂ ਅੱਠ ਅੱਠ ਰੋਟੀਆਂ ਜਲਣ ਨਖੇਰ ਵੇਂਦੀ ਹੈ ਹੈ ਵਕ ਕਿਸਤਾ 100 ਰੁਪਏ ਡੇਲੀ ਦਾ ਤੇ ਕੋ ਖਰਚੀ ਦੇਣਾ ਮੈਂ ਕਿਉਂ ਐ ਲੱਗ ਤੇ ਲੜਿਆ ਵਦੀ ਮੈਂ ਕਾ ਚਲ ਕੋ ਲੱਗੇ ਭਾਤ ਲੱਗੇ ਤੇ ਕੋ ਕਿਉਂ ਨਹੀਂ ਤੂੰ ਬੰਦਾ ਬਣਦਾ ਦੱਸ ਤੂੰ ਕੋ ਪਤਾ ਨਹੀਂ ਮੈਂ ਤੁਹਾਡਾ ਵੱਡਾ ਪੋਤਰਾ ਤੂੰ ਸਮੇਂ ਕੋ ਪ੍ਰੋਟੋਕੋਲ ਨਾ ਦੇ ਦੋ ਕੇ ਕੋ ਦੇ ਦੋ ਅਨਾ ਮੁਰਾਦ ਇਹ ਪ੍ਰੋਟੋਕੋਲ ਤਾਂ ਸਾ ਕੋ ਖਾ ਗਈ ਹੈ ਦਲੀ ਕਿਤੀ ਦੀ ਦਲੀ ਕਿਤੀ ਸੁਣਿਆ ਕਿਤੀ ਵੇ ਸੁਣਿਆ ਕਿਤੀ ਵੇ ਇਹ ਪ੍ਰੋਟੋਕੋਲ ਕਿਉਂ ਨਾ ਮੁਰਾਦ ਆ ਮੇਰੇ ਹੱਡੇ ਲੈ ਗਈ ਮੇਰੇ ਕੋ ਮਾਰਨ ਦੇ ਚੱਕਰ ਵਿੱਚ ਇਹ ਕੀ ਹੈ
ਚਿੱਟੀ ਮੇਰੀ ਡਾਲੀ ਤੀ ਗਈ ਵਾ ਨਾ ਮੁਰਾਦ ਆ ਦੇ ਚਿੱਟੀ ਦੀ ਮੇਰੀ ਡਾਲੀ ਤੀ ਗਈ ਕਿਉਂ ਮੈਂ ਕੋ ਨਾਸਤੇ ਲੜਿਆ ਵਾ ਤੇ ਕਾਜਾ ਦਾ ਰਿਸ਼ਤਾ ਵੀ ਜਗਾ ਦਿੱਤੀ ਗਈ ਮੈਂ ਕਹਣਾ ਬੈਠਾ ਬਸ ਨਹੀਂ ਕਾਜਾ ਮੈਂ ਲੱਗੇ ਬਾਹਰ ਤੇਰੀ ਕਾਜਾ ਮੈਂ ਤੇਰੀ ਕਾਜਾ ਲਾ ਸਮਰ ਤੂੰ ਮੈਂ ਸਾਕੂ ਦੁਨੀਆਦਾਰੀ ਦੀਏ ਤੂੰ ਸਾਕੂ ਕਿਉਂ ਜ਼ਲੀਲ ਕੀਤੀ ਵਦੀ ਮਾਰਨ ਦੇ ਚੱਕਰ ਜਾਈ ਕਹੀ ਬਲਾ ਆਈ ਵੇ ਵੇ ਆਸ਼ਕੂਈ ਆਸ਼ਕੀ ਵੇ ਆਸ਼ੇ ਕੁੜੇ ਕੋ ਵਾ ਤੋਰੀ ਦਾ ਮੋਰਾ ਕਿਹੜਾ ਮਰਦਿਆਂ ਰੰਨਾ ਜਿਹੜਾ ਪਿਓ ਇੱਥੇ ਆਵਦੇ ਨੇ ਤੇਰੇ ਪਿੱਛੋਂ ਬਸ ਦਲੀਲ ਆ ਆਪਣੇ ਆਪ ਨੂੰ ਸੈੱਟ ਕਰੇ ਸੇ ਕੋਈ ਕੰਮ ਕਾਰ ਵਾਲਾ ਤੀ ਸੇ ਕੋਈ ਤੇਰੇ ਨਾਲ ਚਾਦੀ ਕਰੇ ਸੀ ਹੁਣ ਅਸਾਂ ਜੋ ਮੰਜੂ ਕਹੀ ਦੇ ਘਰ ਕਿਹੜੇ ਮੂੰਹ ਨਾਲ ਵਦੂ ਪਰ ਦੇਖ ਆਪਣੇ ਪਿਓ ਦੀ ਹਾਲਤ ਦੇਖ ਅਜਾਰ ਬਈ ਚੋਲਾ ਬਿਆ ਅਜਾ ਬਾਜੋ ਤੇ ਲਾ ਕਿਆ ਅੱਬਾ ਚੁੱਪ ਕਰ ਕੀ ਗੱਲ ਸੁਣਦੀ ਅੱਬਾ ਸਾਈਂ ਹਾਂ ਦੱਸਾ ਮੇਰੀ ਯਾਦੀ ਕਰ ਕਾਜਾ ਲਾਲ ਮੇਰੀ ਯਾਦ ਯਾਦੀ ਦੀ ਗਈ ਮੈਂ ਕਹਣਾ ਪੈਸਾ ਕਾਜਾ ਵਾਲ ਲੱਗੀ ਤੋ ਵਾ ਕਲਾ ਚਾਰ ਵਾ ਕਲਾ ਨੋ ਇਹ ਕਲਾ ਚਾਰ ਜਲਦੀ ਕਰ ਵਾ ਅੰਮਾ ਆ ਕਾਜਾ ਨਾ